साडे सब दे प्यारे श्री लाल मिस्त्री जी, तुसी बहुत प्यारे प्यारे गीतां दी सिरजना करदे हो। मैं तुहाडे कोलों जानना चाहुंदा हाँ कि पंजाबी काव्य रूपां दे विच्चों तुसी सिर्फ गीत नूं ही क्यों चुनिया, कोई कविता, गज़ल, रुबाई जां होर किसे रूप नूं क्यों नहीं चुनिया? कल इदां कलसी साहब, गीत एक इदां दी विधा है जिहड़े तुसी अपने दिल की गल विरागमई ढंग दे नाल गीत राही पेश कर सकते हैं, वो होर विधा दे विच ये शायद घट मिलती है। जिमें गज़ल है, गज़ल दे विच बहुत बंदिश है, खुली कविता दे विच लय नहीं है, ते होर कवितावां ने जिमें शब्दबंदी दे विच भी है, उत्थे भी क्योंकि लंबी लिखनी पैंदी है। पर गीत दे जिहड़े चार शब्द हुंदे आ, चार बंद हुंदे आ, चारा बंदां दे विच तुसी अपनी जिहड़ी गलबात खूबी कहनी हुंदी है और वधिया कहनी हुंदी है, ये एक गीत की फितरत होनी चाहीदी है। हाँ जी, इस तो असी ये अर्थ लैंदे आ कि तुहाडे लई गीत लिखना आसान है, कि जिहड़ियां मनुख दीआं भावनावां है उहनां दा काव्य रूपां नाल कोई संबंध हुंदा है? देखो, काव्य जिहड़ी शैली है ये तो आदि मनुख दे नाल ही चलती आई है तो चलती रहनी है। जिहड़ी तुसी मैनू गल पुछदे हो कि तुसी गीत ही क्यों थानू सोहना लगता जां तुसी सरल भाषा दे विच पेश कर सकते हो, असलियत यह है भी मैं पिंड दा रहण होण वाला करके ज़्यादातर मैं वो अखाड़े सुने हैं जिहड़े के लोगों के दिलों के लेंदे सी, वो पात्र देखे हैं, वो गीतकार या वो गायक सुने ने जिहड़े के बंदे दे अंदर लेंदे सी, ते उन्हां दी काव जिहड़ी रचना सी उन्होंने मेरे ते बहुत बड़ा प्रभाव पाया। ते सब तो बड़ी गल ये सी वे मैनू बचपन दे विच एक बैराग इदां दी चीज़ मिली है, क्योंकि मैनू छोटे जे हुंदे नूं छड्ड के मेरी माँ सी जिहड़ी चली गई सी। हाँ जी, जानी मनुख लई ममता जिहड़ी है खास करके माँ दी, ये बहुत महत्वपूर्ण रखती है। इस गल करके मेरे गीतां दे विच ज़्यादातर जिहड़ा वैराग है वो ज़्यादा रोमांस बहुत घट है, क्योंकि मैनू जिंदगी दे विच रोमांस करन दा मौका ही नहीं मिलिया। ज़्यादातर ये रहा मेरी जिंदगी दे विच के मेहनत करो ते बच्चियां नूं पालो, इस पासे कदे ध्यान ही नहीं गया। पर फिर भी मैं अब इन्नी सख्त मेहनत के बावजूद भी मेरा जिहड़ा किता सी बड़ा सुखद सीगा, टायरों का काम करना, और इहदे विच 5 किलो का घण हुंदा सी जिहदे नाल मैं काम करदा सी, ते इन्नी सख्त मेहनत के बावजूद भी फिर भी जब कितने मन बैराग च आउंदा सी तां मैं उदों जिहड़ा गीत है वह लिखदा सी, मेरे आत्मा नूं सुकून मिलदा सी। लाल मिस्त्री जी, वह किहड़े पल सन जदों तुहानूं लग्गिया कि तुसी गीतां दी सिरजना कर सकदे हो? कहण दा मतलब कि तुसी पहलां गीतां दी सिरजना किस तरह कीती? कलसी, गल इदां भी शायद मैं उदों 8वीं जमात दे विच पढ़दा सी। हाँ जी, मैं पहला गीत लिखिया होवे पर मैनूं इह नहीं पता भी मैं कदों लिखना शुरू किया। हाँ जी, जिहड़ा झोला जिहा दिमाग ते पैंदा उह इह है भी शायद मैं 8वीं जमात दे विच पढ़दा सी जदों पाकिस्तान दे नाल ना चाइना दे नाल लड़ाई लगी सी, शायद चाइना नाल सी, शायद पाकिस्तान नाल सी, ते उदों जानी उह जिहड़ा मैं गीत लिखिया सी, साडा जिहड़ा टीचर सी उह थोड़ा साहित्यक सीगा, वह सानू प्रेरदा रहिंदा सी तुसी खास करके सैटरडे वाले दिन आए तो बार वाले दिन जदों साडा वो पीरियड आउंदा सी, उस पीरियड दे विच जिहदे विच वह साडियां रचनावां सुणदे सी, बाल सभा। हाँ जी, बाल सी उह बाल सभा, उह बाल सभा दे विच उदों बाल सभावां आईआं जी हुंदियां सी, पर फिर भी मैं कहना भी अज दे नालों उदों जिहड़ा प्रभाव सीगा, क्योंकि वह लोग ज़्यादातर साहित्यक होंदे सी, टीचर भी सी जिहड़े बच्चे दे मन नूं पढ़दे सी। हाँ जी, बच्चे दे घर नूं जाणदे सी। हाँ जी,
इस गल करके वो बच्चे दे सुभा दे अनुसार ही उस बच्चे नू टालन दी कोशिश करदे सी। शायद मेरे दे विच मेरे अध्यापक ने वो मेरा पहला अध्यापक है जो मास्टर रघुवीर सिंह जिन्होंने मैनू ये कहा सी कहिंदा काका भी शायद मैं तो अपने जीवन दे विच कुछ लिखा जा ना लिखा हाँ जी पर मैनू इदां लगदा वे तू एक दिन जरूर लिखारी बनेगा। पर मैनू उदों ओह गल उहनां दी हासोहीणी जी लगदी सी क्योंकि बच्चे सी पर उहनां दी प्रेरणा सरकार जिउं जिउं मैं वड्डा हुंदा गया त्यों त्यों जो आला दुआला जिवें प्रेम मैनू मिलिया मोह मिलिया आले दुआले तों जां वैराग मिलिया उस तरह मैं लिखता गया ते अज मैं चार पंज किताबां जिहड़ियां गीत संग्रह आ ਉਹ ਲਿਖ ਚੁੱਕੇ ਹਾਂ। ਪਰ ਇੱਕ ਬੜਾ ਹੁਣ ਜੇ ਕਿ ਆ ਕੇ ਮਨ ਨੂੰ ਥੋੜ੍ਹਾ ਜਿਹਾ ਦੁੱਖ ਹੁੰਦਾ ਕਿ ਮੇਰੇ ਗੀਤ ਸ਼ਾਇਦ ਕਮਰਸ਼ੀਅਲ ਨਹੀਂ ਸਨ ਜਿਨ੍ਹਾਂ ਕਰਕੇ ਕਿਸੇ ਗਾਇਕ ਨੇ ਇਸ ਵੱਲ ਤਵੱਜੋ ਨਹੀਂ ਦਿੱਤੀ ਜਾਂ ਇਹ ਕਹੋ ਵੀ ਮੇਰੀ ਕੌਲ ਸੀ ਮੈਂ ਕਿਸੇ ਗਾਇਕ ਨੂੰ ਨਹੀਂ ਮਿਲ ਸਕਿਆ। ਪਰ ਫਿਰ ਵੀ ਜਿਹੜੇ ਮੇਰੇ ਸ਼ਾਗਿਰਦ ਸੀ ਜਿਨ੍ਹਾਂ ਦੇ ਵਿੱਚ ਚੰਨ ਮਹਿਬੂਬ ਰਜਿੰਦਰ ਰੋਮੀ ਅਤੇ ਇੱਕ ਮੁੰਡਾ ਹੋਰ ਹੈ ਇਹਨਾਂ ਮੁੰਡਿਆਂ ਨੇ ਜ਼ਰੂਰ ਰਵੀ ਅਤੇ ਇਹਨਾਂ ਮੁੰਡਿਆਂ ਨੇ ਜ਼ਰੂਰ ਮੇਰੇ ਗੀਤ ਹੈ ਜਿਹੜੇ ਗਾਏ ਆ ਸ਼ਾਇਦ ਇੱਕ ਗੀਤ ਮੇਰਾ ਬੁੱਗੇ ਨੇ ਵੀ ਗਾਇਆ ਅਤੇ ਇੱਕ ਗੀਤ ਤਰਹਾਏ ਪੱਤਣ ਦੇ ਸਮਾਗਮ ਦੇ ਮੌਕੇ ਲਾਭ ਸਿੰਘ ਹੀਰੇ ਨੇ ਵੀ ਗਾਇਆ ਸੀ। ਠੀਕ ਹੈ ਜੀ ਅਤੇ ਅੱਜ ਕੁਦਰਤ ਦੀ ਮਿਹਰ ਆ ਅਤੇ ਭਾਵੇਂ ਮੈਂ ਜਿਹੜੇ ਫਲ ਹੁੰਦੇ ਆ ਜੀਵਨ ਦੇ ਉਹ ਸਾਰੇ ਸਮੇਟ ਲਏ ਆ ਪਰ ਫਿਰ ਵੀ ਅੱਜ ਮੋਹ ਦੀ ਜਿਹੜੀ ਕਮੀ ਹੈ ਉਹ ਮੈਨੂੰ ਅੱਜ ਵੀ ਸਤਾ ਰਹੀ ਹੈ ਕਿਉਂਕਿ ਅੱਜ ਜਿਹੜੀ ਡਗੋਰੀ ਕਹਿੰਦੇ ਹਾਂ ਡਗੋਰੀ ਦੀ ਲੋੜ ਹੁੰਦੀ ਹੈ ਉਹ ਬੱਚਾ ਵੀ ਡਗੋਰੀ ਦੇਣ ਦੀ ਬਜਾਏ ਤੁਰ ਗਿਆ ਅਤੇ ਇੱਕ ਬੱਚੀ ਤੁਰ ਗਈ ਹੈ ਅੱਜ ਜਾਣੀ ਇੱਦਾਂ ਲੱਗਦਾ ਭਾਵੇਂ ਸਾਥੀ ਮੇਰੇ ਨਾਲ ਹੈ ਮੋਢੇ ਨਾਲ ਮੋਢਾ ਮਿਲਾਉਂਦਾ ਪਰ ਫਿਰ ਵੀ ਕਈ ਵਾਰ ਇੱਕ ਕਮੀ ਜੀ ਮਹਿਸੂਸ ਇੱਕ ਖਾਲੀਪਣ ਜਿਹਾ ਜਿਹੜਾ ਮੇਰੇ ਅੰਦਰ ਛੁਪਿਆ ਜਿਹੜਾ ਮੈਨੂੰ ਕਦੀ ਕਦੀ ਸਤਾਉਂਦਾ। ਮਿਸਤਰੀ ਜੀ ਤੁਸੀਂ ਹੁਣੇ ਹੁਣੇ ਗੱਲ ਕੀਤੀ ਆ ਇੱਕ ਖਾਲੀਪਣ ਦੀ ਕੀ ਤੁਸੀਂ ਜੋ ਆਪਣਾ ਖਾਲੀਪਣ ਹੈ ਉਸਨੂੰ ਹੁਣ ਆਪਣੇ ਗੀਤਾਂ ਦੇ ਵਿੱਚ ਭਰਨ ਦੀ ਕੋਸ਼ਿਸ਼ ਕਰਦੇ ਹੋ ਆਪਣੇ ਗੀਤਾਂ ਦੇ ਨਾਲ ਜਾਂ ਆਪਣੇ ਸਾਹਿਤ ਦੇ ਨਾਲ? ਕੱਲ ਸੀ ਇੱਦਾਂ ਹੈ ਵੀ ਗੀਤਾਂ ਮੇਰੀ ਜ਼ਿੰਦਗੀ ਦਾ ਹਿੱਸਾ ਹੈ। ਹਾਂਜੀ ਜਦੋਂ ਵੀ ਮਨ ਦੇ ਵਿੱਚ ਕਿਤੇ ਵੈਰਾਗ ਪੈਦਾ ਹੁੰਦਾ ਤਾਂ ਗੀਤ ਲਿਖਣਾ ਮੇਰੇ ਲਈ ਜ਼ਰੂਰੀ ਹੁੰਦਾ ਕਿਉਂਕਿ ਮੇਰੇ ਜਦੋਂ ਤੱਕ ਮੇਰੇ ਬਲਬਲੇ ਬਾਹਰ ਨਹੀਂ ਆਉਂਦੇ ਮੈਂ ਹੌਲਾ ਨਹੀਂ ਹੁੰਦਾ ਉਦੋਂ ਤੱਕ ਮੇਰੇ ਮਨ ਦੇ ਵਿੱਚ ਬੇਚੈਨੀ ਜੀ ਹੈ ਜਿਹੜੀ ਉਹ ਪਈ ਰਹਿੰਦੀ ਆ। ਅਤੇ ਹੋਰ ਵੀ ਕਈ ਕਿਤਾਬਾਂ ਪੜ੍ਹਨ ਨੂੰ ਜਾਂ ਹੋਰ ਮੈਂ ਅੱਜ ਕੱਲ੍ਹ ਇਹੋ ਜਿਹੀ ਜਗ੍ਹਾ 'ਤੇ ਬੈਠਾ ਹੈ ਉੱਥੇ ਹਰ ਇੱਕ ਤਰ੍ਹਾਂ ਦੀ ਕਿਤਾਬ ਹੈ ਜਿਹੜੀ ਮੈਨੂੰ ਮਿਲ ਸਕਦੀ ਹੈ। ਮੈਂ ਗਿਆਨੀਦੀਪ ਸਿੰਘ ਲਾਇਬ੍ਰੇਰੀ ਦੇ ਵਿੱਚ ਬੈਠਾ ਹਾਂ ਅਤੇ ਇੱਥੇ ਮੈਨੂੰ ਕਿਤਾਬਾਂ ਪੜ੍ਹਨ ਨੂੰ ਵੀ ਮਿਲਦੀਆਂ ਮੇਰਾ ਵਧੀਆ ਸਮਾਂ ਗੁਜ਼ਰਦਾ ਜਾਣੀ ਮੈਨੂੰ ਜਿਹੜਾ ਉਹ ਖਾਲੀਪਣ ਹੈ ਉਹ ਫਿਰ ਵੀ ਕੱਲ੍ਹ ਸੀ ਕਦੀ ਕਦੀ ਸ਼ਾਮ ਨੂੰ ਕਿਉਂਕਿ ਉਹ ਸਮਾਂ ਵੇਲਾ ਹੁੰਦਾ ਹੈ ਜਦੋਂ ਮੇਰੇ ਬੱਚੇ ਦੇ ਆਉਣ ਦਾ ਘਰ ਨੂੰ ਆਉਣ ਦਾ ਹੁੰਦਾ ਸੀ ਪਰ ਹੁਣ ਵੀ ਜਦੋਂ ਕਿਤੇ ਕੋਈ ਬਾਹਰ ਮੋਟਰਸਾਈਕਲ ਦਾ ਹਾਰਨ ਵੱਜਦਾ ਤਾਂ ਇੱਦਾਂ ਲੱਗਦਾ ਵੀ ਸ਼ਾਇਦ ਉਹ ਆ ਗਿਆ ਹੋਵੇ ਵੀ ਅਜੇ ਵੀ ਭੁਲੇਖੇ ਜੇ ਜਿਹੜੇ ਪਈ ਜਾਂਦੇ ਆ। ਚਲੋ ਇਹ ਤਾਂ ਜ਼ਿੰਦਗੀ ਆ ਆਪਾਂ ਨੇ ਹੁਣ ਜੀਣੀ ਹੈ ਕੋਸ਼ਿਸ਼ ਕਰੀਦੀ ਹੈ ਵੀ ਖੁਸ਼ ਹੋ ਕੇ ਜੀਏ ਕਿਉਂਕਿ ਜੀਣਾ ਤਾਂ ਹੈ ਉਹ ਜੇ ਆਪਾਂ ਰੋ ਕੇ ਜੀਵਾਂਗੇ ਤਾਂ ਵੀ ਜੀ ਲੈਣਾ ਜੇ ਹੱਸ ਕੇ ਜੀਵਾਂਗੇ ਤਾਂ ਸਭ ਤੋਂ ਵਧੀਆ ਗੱਲ ਹੋਵੇਗੀ। ਹੁਣ ਵੀ ਤੁਹਾਡੇ ਵਰਗੇ ਮਿੱਤਰ ਮਿਲਦੇ ਨੇ ਹੱਸ ਕੇ ਮਿਲਦੇ ਨੇ ਅਤੇ ਉਹਨਾਂ ਨਾਲ ਗੱਲਾਂ ਬਾਤਾਂ ਕਰੀਦੀਆਂ ਆਪਣਾ ਦੁੱਖ ਸਾਂਝਾ ਕਰੀਦਾ ਅਤੇ ਗੀਤ ਸਾਂਝੇ ਕਰੀਦੀਆਂ ਹੋਰ ਰਚਨਾਵਾਂ ਸਾਂਝੀਆਂ ਕਰੀਦੀਆਂ ਇਸ ਤਰ੍ਹਾਂ ਜਿਹੜਾ ਦਿਨ ਮੇਰਾ ਲੱਗਿਆ ਰਹਿੰਦਾ। ਹਾਂਜੀ ਤੁਹਾਡੀ ਗੱਲ ਬਿਲਕੁਲ ਠੀਕ ਹੈ ਲਾਲ ਮਿਸਤਰੀ ਜੀ ਕਿ ਜਦੋਂ ਘਰ ਪਰਿਵਾਰ ਦਾ ਕੋਈ ਮੈਂਬਰ ਖਾਸ ਤੌਰ 'ਤੇ ਸਾਡੇ ਬੱਚੇ ਅਗਰ ਉਹਨਾਂ ਵਿੱਚੋਂ ਕਿਸੇ ਦੀ ਅਚਾਨਕ ਮੌਤ ਹੋ ਜਾਵੇ ਤਾਂ ਅਸੀਂ ਸੱਚਮੁੱਚ ਹੀ ਇੱਕ ਖਾਲੀਪਣ ਦੇ ਨਾਲ ਭਰ ਜਾਂਦੇ ਹਾਂ। ਪਰ ਤੁਸੀਂ ਫਿਰ ਵੀ ਬੜੇ ਦ੍ਰਿੜ ਨਿਸ਼ਚੇ ਦੇ ਨਾਲ ਅਤੇ ਹਿੰਮਤ ਦੇ ਨਾਲ ਆਪਣੀ ਜ਼ਿੰਦਗੀ ਨੂੰ ਜੀਉ ਰਹੇ ਹੋ। ਤੁਸੀਂ ਕਿਤਾਬਾਂ ਨਾਲ ਜੁੜੇ ਸਾਹਿਤ ਨਾਲ ਜੁੜੇ ਅਤੇ ਹੁਣ ਤਾਂ ਤੁਸੀਂ ਇੱਕ ਲਾਇਬ੍ਰੇਰੀ ਦੇ ਵਿੱਚ
काम कर रहे हो ज्ञानी दित सिंह लाइब्रेरी फतेहगढ़ साहब, इस लाइब्रेरी दे विच किस तरह के पाठक आते हैं अते कौन कौन हैं जो किताबां इत्थों इशू करवा के लैके जाते हैं? कलसी गल इदां है भी अज कल पाठकों की जिहड़ी ओह कमी रड़कदी है, पर फिर भी इत्थे दो तीन कॉलेज है, यूनिवर्सिटी है, तो चंडीगढ़ नेड़े है, उधर पटियाला नेड़े है, मैं तकरीबन सेंटर दे विच बैठा, इत्थे लिखारी है जिहड़ा पंजाब दा तकरीबन जिहड़े मेरे नाम नाल जुड़े हुए ने, वो जरूर मैनू इत्थे आके मिलते हैं। तो किताबां जिहड़ियां इत्थे पढ़न वास्ते ज़्यादातर धार्मिक, ठीक है जी, इस गल करके इत्थे जिहड़े धर्म विषय ते ही पढ़ते ने बच्चे वो ज़्यादा आउंदे ने, पर हुण मैं कोशिश कीती है दूजियां किताबां दी भी, कुछ राइटर ने जिवें तुसी जां होर राइटर ने मैनूं किताबां भेजियां ने ते ओह भी मैं शिंगार के रखियां ने, ते उहनां किताबां नूं जदियां ओह आईआं उहनां नूं पढ़न वास्ते हुण जरूर जिहड़े पाठक हैं वह जुड़े हैं। तो आउण मैनूं लगदा है भी जे मैं इत्थे हो रहा तो लाइब्रेरी का नाम है जिहड़ा बहुत वधिया होवेगा ते कम वधिया चलेगा। बहुत अच्छी गल है लाल मिस्त्री जी कि तुसी इस लाइब्रेरी दे विच अपने मनपसंद दे साहित दे अनुसार कुछ तब्दीलियां लिया रहे हो अते नवे नवे पाठकां नूं विद्यार्थियों इस लाइब्रेरी दे नाल जोड़ रहे हो, अते पिछले समय विच देखने विच आया कि तुसी गीतकारी दे नाल नाल नावल सिरजना भी करन लगे हो। गीतकारी तो नावल सिरजना वल दा जो सफर है वह तुहानूं किस तरह लग्या? कलसी गल इदा वीरे भी जिहड़ा खड़कूवाद दा दौर सी वो पंजाब दे लई बहुत भयानक सीगा, उन्हें पंजाब दा बहुत नुकसान किया, ते मेरी कोशिश यह सी भी मैं गीतां राही इस वलवलियां नूं बाहर लियावां, पर वो जिहड़ी विधा है जां जिहड़ा वो दुखांत है वो इन्हां गीतां दे विच नहीं सी आ सकदा जां इन्हां गीतां दे विच परोया नहीं जा सी जा सकदा, ते मैनूं कुछ पात्र मैं इहो जिहे हंडाए हैं जिन्हां ने मैनूं प्रेरिया कि तू जे ज़्यादा नहीं कोई कहानी वो लिख लै। पहला मैं उन्हां पात्रां नूं कहानी दे विच सिरजण की कोशिश की, पर नहीं, हौली हौली उही पात्र जिहड़े वो मैनूं रस्ता दिखाउंदे गए, ते हौली हौली मैं नावल विधा दे विच खुभदा गया। समा मैनू जरूर लग्या, समा घट्टो घट मैं 4 साल दे विच नावल लिखिया, पर मैं अपने मिशन दे विच कामयाब हो गया, ते नावल मैं असली रिलीज़ करन दा समा जिहड़ा मेरे तो गलत चुनिया गया, करोना दा टाइम सी, उदों करोना दे समय दे विच इह किताब रिलीज़ होई आ, पर इस ते कोई गल जिहड़ी असली होनी चाहीदी सी वह नहीं हो सकी। मेरी कोशिश है भी वो दूजा नावल काली रात दा चंद आउण तो पहला पहला मैं ली कंडियाली नावल दा जिहड़ा या तो कोई गोष्ठी करावांगे जां फिर एक किताब दा दूजा एडिशन है वो छपा के फिर रिलीज़ करांगे। लाल मिस्त्री जी, तुसी हुणे कहा कि तुहाडे नावल ली कंडियाली दा इन्ना चर्चा नहीं होया जिन्ना कि होना चाहिदा सी, अते तुसी इस दा एक कारण करोना दे समय नूं भी दस्या है, इस तो बिना भी तुहाडे दो तीन गीत संग्रह छपे हन अते तुसी नावल सिरजना करदे हो, की कारण है कि तुहाडियां किताबां दा तुहाडे अनुसार उन्ना जिक्र नहीं हो सकिया जिन्ना कि होना चाहिदा सी? कल सी गल इदां मीडिया दा युग है, हाँ जी, अज मीडिया च जिहड़ा गल करदा है जां जिहड़े मीडिया दे विच अपनी किताब नूं अगे ले जांदा, अपनी गल नूं अगे ले जांदा, वह अगे लग नहीं जांदा है, जां कुछ यह भी कह सकदे कुछ जगाड़ू लोग भी हुंदे ने, हाँ जी, जिहड़े अपना जगाड़ बना के अपनी पबलिसिटी है जां अपनी मशहूरी है जो पा जांदे ने, हाँ जी, पर मैं इस गल च संतुष्ट हाँ कि मैं जो लिखिया, हाँ जी, मैं उते संतुष्ट हाँ।
तो जिन्ने क पाठक इनू पढ़ते ने उन्हों की जिहड़ी शाबाशी है वो ही मेरे लिए बहुत वड्डा वड्डी देन है। हाँ जी, पहली किताब मैं तेरे हाय पुत्तन हाँ जी छापी सी, वो तुहानू पता ही है, तुहाडा उहदे विच बड़ा मुख रोल रहा है। तो उस तो बाद मैं किताब छापी सी अपनी पत्ती पत्ती गुलाब, पत्ती पत्ती गुलाब तो बाद फिर नावल छापिया सी ली कंडियाली। हाँ जी, ली कंडियाली तो बाद फिर पिछे जी हुण मैं जिहड़ी किताब रूहां दा रुदन वो छापी सी, ते हुण जिहड़ी मेरी किताब त्रिहाय पत्तन है उहदा दूजा एडिशन है जिहड़ा वह 20 तरीक नूं रिलीज़ हो रहा। इस तो बिना भी एक किताब का खरड़ा जिहदा मैं नां रख्या गीत रुस्या ना कर। हाँ जी, तो वह किताब का खरड़ा है जिहड़ा वह भी मेरा छपाई अधीन है, तो एक नावल का खरड़ा है काली रात का चंद वह भी मेरा छपाई अधीन है। तो देखो कद बारी आउंदी है, तो जे कुदरत ने मैनू होर थोड़े जे समा दिता तां इह किताबां भी पाठकां दे हत्थां दे विच होणगियां। पर एक गल सी जिहड़ी मैं तुहाडे नाल सांझी करदा उह इह है कि मैनू लिखण लई तुहाडे वर्गे मित्र खास करके मेरा छोटा वीर चन्न पटियालवी जिहड़ा कि माइक तौर पर भी इन्हां किताबां नूं छापण दे विच बहुत वड्डा रोल अदा करदा। हाँ जी, नहीं मेरे वर्गे तो पिछे ही रह जाणा, क्योंकि मैं इस वक्त आर्थिक पक्ष दे विच इदां दे समें दे विच गुजर रहा कि मैं आप कुछ नहीं कमा सकता। इस वक्त उम्र के लिहाज के नाल भी काम फेल होने के नाल भी, पर फिर भी तुहाडे वर्गे सुहिरद साथी जिन्हां विच जीत सुरजीत सिंह जीत है, रब्बी है, तुसी हो, तो चन्न पटियालवी है, जलालाबादी है, होर बहुत सारे नाँ है। वो कुड़ी है एक बड़ा मोह करती है माल, बहुत सारे नाँ ने जिन्हां दा मैं लै सकदा। तो असलियत यह है भी मैनू इस खेत्र दे विच गीतकारी दे खेत्र विच लियाउण वास्ते मनमोहन सिंह दाऊन दा बहुत वड्डा रोल है। हाँ जी, ठीक है। लाल मिस्त्री जी, तुसीं कहा कि तुसीं बहुत सख्त काम करदे सी, मैं ये पुछना चाहुंना कि तुहाडा नाम तां है सरवण सिंह, लेकिन जिहड़ा तुहाडा नाम है वह लाल मिस्त्री नाम किस तरह पिया, इस दे बारे भी कुछ जानकारी दिओ। कल सी सवाल कुछ इदां दा पा लिया। हाँ जी, भाई इस उम्र दे विच इह जवाब देना हाँ जी औखा जिहा लगदा, पर फिर भी मैं तुहानूं इक लोक गीत दा पंद सुणाउणा है। कहिंदे रांझा रांझा करदी नहीं मैं आपे रांझा होई, आखो नहीं मैनू ती दो रांझा हीर ना आखो कोई। हाँ जी, ते सरवण है जिहड़ा हाँ जी ओ गुआच गया, ते लाल मिस्त्री है जिहड़ा ਉਹ ਮਕਬੂਲ ਹੋ ਗਿਆ ਹੈ। ਜਿਹੜੇ ਬੰਦੇ ਇਸ ਨਾਂ ਨੂੰ ਚੁਣਦੇ ਸੀ, ਜਿਹੜੇ ਬੰਦੇ ਇਹ ਨਾਮ ਬੜੇ ਪਿਆਰ ਦੇ ਨਾਲ ਲੈਂਦੇ ਸੀ, ਉਹ ਬੰਦੇ ਛੱਡ ਕੇ ਤੁਰ ਗਏ ਪਰ ਨਾਂ ਦੇ ਗਏ ਜਿਹੜਾ ਸਦੀਵ ਹੀ ਮੇਰੇ ਨਾਲ ਜੁੜ ਗਿਆ ਹੈ। ਹਾਂਜੀ, ਠੀਕ ਹੈ। ਤੁਸੀਂ ਮਿਸਤਰੀ ਜੀ, ਜਿਵੇਂ ਕਿ ਟਾਇਰਾਂ ਵਗੈਰਾ ਦਾ ਕੰਮ ਕੀਤਾ ਤੁਸੀਂ, ਬੜਾ ਸਖਤ ਕੰਮ ਸੀਗਾ, ਪਰ ਫਿਰ ਵੀ ਤੁਸੀਂ ਬੜੇ ਭਾਵੁਕ ਅਤੇ ਫੁੱਲਾਂ ਵਰਗੇ ਕੋਮਲ ਗੀਤਾਂ ਦੀ ਸਿਰਜਣਾ ਕੀਤੀ ਹੈ, ਇਹ ਸਭ ਕੁਝ ਕਿਵੇਂ ਸੰਭਵ ਹੋ ਸਕਿਆ? ਕਲਸੀ, ਇਹ ਤਾਂ ਇੱਦਾਂ ਨਾ ਵੀ ਦਿਲ ਦੀਆਂ ਭਾਵਨਾਵਾਂ ਹੁੰਦੀਆਂ ਨੇ, ਉਹ ਕੰਮ ਦੇ ਨਾਲ ਨਹੀਂ ਜੁੜਦੀਆਂ। ਹਾਂਜੀ, ਜਦੋਂ ਤੁਹਾਡਾ ਮੂਡ ਬਣੇਗਾ ਜਾਂ ਤੁਹਾਨੂੰ ਗੀਤ ਸਿਰਜਣ ਦੀ ਪ੍ਰਕਿਰਿਆ ਅੰਦਰੋਂ ਸ਼ੁਰੂ ਹੋਏਗੀ ਤਾਂ ਆਪਣੇ ਆਪ ਹੀ ਗੀਤ ਹੈ ਜਿਹੜਾ ਉਹ ਬਣ ਜਾਂਦਾ, ਖਾਸ ਕਰਕੇ ਉਦੋਂ ਜਦੋਂ ਕੋਈ ਅਣਸੁਖਨਾ ਸੁਖਾਵੀਂ ਘਟਨਾ ਮੇਰੇ ਨਾਲ ਵਾਪਰਦੀ ਹੈ, ਮੇਰੀ ਜ਼ਿੰਦਗੀ 'ਚ ਵਾਪਰਦੀ ਹੈ। ਲਾਲ ਮਿਸਤਰੀ ਜੀ, ਜਿਸ ਤਰ੍ਹਾਂ ਕਿ ਤੁਸੀਂ ਆਪਣੀ ਆਰਥਿਕ ਹਾਲਤ ਨੂੰ ਠੀਕ ਕਰਨ ਦੇ ਲਈ ਬਹੁਤ ਸਾਰੇ ਕੰਮ ਕੀਤੇ, ਸਭ ਤੋਂ ਪਹਿਲਾਂ ਟਾਇਰਾਂ ਟਿਊਬਾਂ ਅਤੇ ਰਿੰਮਾਂ ਦੀ ਮੁਰੰਮਤ ਦਾ ਕੰਮ, ਉਸ ਤੋਂ ਬਾਅਦ ਕਰਿਆਨੇ ਦੀ ਦੁਕਾਨ ਵੀ ਤੁਸੀਂ ਕੀਤੀ,
ਅਤੇ ਆਟੇ ਦੀ ਚੱਕੀ ਵੀ ਲਗਾਈ। ਉਸ ਤੋਂ ਬਾਅਦ ਤੁਸੀਂ ਸ਼੍ਰੀ ਹੇਮਕੁੰਟ ਸਾਹਿਬ ਦੇ ਗੁਰਦੁਆਰਾ ਸਾਹਿਬ ਵਿਖੇ ਨੌਕਰੀ ਵੀ ਕਰਦੇ ਰਹੇ ਅਤੇ ਉਸ ਤੋਂ ਬਾਅਦ ਤੁਸੀਂ ਕੁਝ ਸਮਾਂ ਸਿਆਸਤ ਦੇ ਵਿੱਚ ਵੀ ਬਤੀਤ ਕੀਤਾ। ਇਹਨਾਂ ਸਾਰੇ ਖੇਤਰਾਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਨਿਭੇ ਅਤੇ ਕਿਹੜੇ ਖੇਤਰ ਦੇ ਵਿੱਚ ਤੁਹਾਨੂੰ ਲੱਗਿਆ ਕਿ ਤੁਸੀਂ ਠੀਕ ਰਹੇ? ਕਲਸੀ, ਪਹਿਲੀ ਗੱਲ ਤਾਂ ਤੁਸੀਂ ਜਿਹੜੀ ਮੇਰੇ ਨਾਲ ਕੀਤੀ ਹੈ ਉਹ ਮੇਰੇ ਆਰਥਿਕ ਪੱਖ ਦੀ ਆ। ਦੇਖੋ, ਮੇਰਾ ਕੰਮ ਬੜਾ ਟੌਪ ਦਾ ਸੀ, ਬੜਾ ਚੱਲਿਆ, ਬੜਾ ਪੈਸਾ ਕਮਾਇਆ ਉਹਦੇ ਵਿੱਚ। ਮੈਂ ਜਿਵੇਂ ਜੇ ਆਪਾਂ ਕਹੀਏ ਵੀ ਜੀਣ ਵਾਸਤੇ ਜਿੰਨਾ ਕੁ ਪੈਸਾ ਚਾਹੀਦਾ ਉਨਾ ਕੁ ਕਮਾਉਂਦਾ ਰਿਹਾ, ਪਰ ਕਈ ਵਾਰ ਔਲਾਦ ਹੈ ਨਾ ਜਿਹੜੀ ਉਹ ਧੋਖਾ ਦੇ ਦਿੰਦੀ ਆ, ਅਤੇ ਬੱਚੇ ਨੇ ਮੈਨੂੰ ਪੂਰਾ ਸਾਥ ਨਹੀਂ ਦਿੱਤਾ, ਅਤੇ ਉਸ ਗੱਲ ਕਰਕੇ ਜਿਹੜਾ ਮੇਰਾ ਟਾਇਰਾਂ ਦਾ ਕੰਮ ਸੀ ਉਹ ਇੱਕ ਸਮਾਂ ਇੱਦਾਂ ਦਾ ਆਇਆ ਵੀ ਬਿਲਕੁਲ ਹੀ ਫੇਲ ਹੋ ਗਿਆ ਸੀ। ਹਾਂਜੀ, ਜਿਸ ਦੁਕਾਨ 'ਤੇ ਦੋ ਦੋ ਤਿੰਨ ਤਿੰਨ ਜਾਂ ਚਾਰ ਚਾਰ ਨੌਕਰ ਹੁੰਦੇ ਸੀ, ਉਸ ਦੁਕਾਨ 'ਤੇ ਇਹ ਹੋ ਗਿਆ ਸੀ ਵੀ ਕਿ ਸ਼ਾਮ ਨੂੰ 100 ਦਾ ਨੋਟ ਦਿਖੇਗਾ। ਹਾਂਜੀ, ਇਸ ਪੱਖ ਨੂੰ ਮੈਂ ਠੀਕ ਕਰਨ ਦੇ ਲਈ ਚੱਕੀ ਵੀ ਲਾਈ, ਕਰਿਆਨੇ ਦੀ ਵੀ ਦੁਕਾਨ ਕੀਤੀ, ਪਰ ਜਿਵੇਂ ਕਹਿੰਦੇ ਹਾਂ ਵੀ ਤਜ਼ਰਬੇ ਦੀ ਜੋ ਲੋੜ ਹੁੰਦੀ ਆ, ਇਹਨਾਂ ਕੰਮਾਂ ਦੇ ਵਿੱਚ ਮੇਰਾ ਤਜ਼ਰਬਾ ਨਹੀਂ ਸੀ ਅਤੇ ਮੈਂ ਇਹਨਾਂ ਕੰਮਾਂ ਦੇ ਵਿੱਚ ਫੇਲ ਹੋ ਗਿਆ, ਅਤੇ ਆਰਥਿਕ ਪੱਖ ਵੀ ਜਿਹੜਾ ਮੇਰੇ ਕੋਲ ਸੀਗਾ, ਜਿੰਨੀ ਕਮਾਇਆ ਸੀ ਉਹ ਵੀ ਇਸ ਕੰਮ ਦੇ ਵਿੱਚ ਜਿਹੜੀ ਸੀ ਉਹ ਬਰਬਾਦ ਹੋ ਗਈ। ਹਾਂਜੀ, ਅਤੇ ਮੇਰੇ ਇੱਕ ਦੋਸਤ ਜੀ ਸਰਦਾਰ ਰਜਿੰਦਰ ਸਿੰਘ ਜੀ ਐਮ ਹੁੰਦੇ ਸੀ, ਉਹ ਪਨਕੋ ਫੇੜ ਦੇ, ਉਹ ਰਿਟਾਇਰਮੈਂਟ ਤੋਂ ਬਾਅਦ ਸ਼੍ਰੀ ਹੇਮਕੁੰਟ ਸਾਹਿਬ ਐਡਮਿਨਿਸਟ੍ਰੇਟਿਵ ਲੱਗੇ ਹੋਏ ਸੀ, ਅਤੇ ਉਹ ਮੈਨੂੰ ਕਹਿੰਦਾ ਲਾਲ ਮਿਸਤਰੀ ਇੱਥੇ ਵੀ ਵਿਹਲਾ ਬੈਠਾ, ਤੂੰ ਉੱਥੇ ਆ ਜਾ ਮੇਰੇ ਕੋਲ ਯਾਰ, ਅਤੇ ਨਾਲੇ ਤੇਰਾ ਜੀ ਲੱਗਿਆ ਰਹੂ, ਨਾਲੇ ਉੱਥੇ ਤੈਨੂੰ ਤਨਖਾਹ ਵੀ ਦੇਵਾਂਗੇ, ਸੇਵਾ ਫਲ ਵੀ ਮਿਲੇਗਾ। ਪਰ ਕਲਸੀ ਉੱਥੇ ਜਾ ਕੇ ਮੈਨੂੰ ਬਹੁਤ ਕੁਝ ਲੱਭਿਆ। ਉੱਥੇ ਗੜਵਾਲੀ ਕਲਚਰ ਦੇ ਕਲਚਰ ਸੀਗਾ ਜਿਹੜਾ ਸੱਭਿਆਚਾਰ ਸੀਗਾ, ਉਹਦੇ ਮੈਂ ਬਹੁਤ ਨੇੜੇ ਗਿਆ। ਉੱਥੇ ਦੇ ਲੋਕ ਗੀਤ ਸੁਣ ਕੇ ਮੈਂ ਹੈਰਾਨ ਹੁੰਦਾ ਸੀ ਕਿ ਉਹ ਲੋਕ ਗੀਤ ਬਿਲਕੁਲ ਆਪਣੇ ਗੀਤਾਂ ਨਾਲ ਮਿਲਦੇ ਜੁਲਦੇ ਨੇ। ਅਤੇ ਉੱਥੇ ਜਿਹੜਾ ਸਭ ਤੋਂ ਵੱਡਾ ਪੱਖ ਮੇਰਾ ਲਾਹੇਵੰਦ ਰਿਹਾ ਉਹ ਇਹ ਵੀ ਮੈਂ ਜਿਹੜਾ ਆਪਣਾ ਨਾਵਲ ਆ ਉੱਥੇ ਜਾ ਕੇ ਪੂਰਾ ਕੀਤਾ। ਠੀਕ ਹੈ ਜੀ। ਕਿਉਂਕਿ ਉੱਥੇ ਮੈਨੂੰ ਸਮਾਂ ਖੁੱਲ੍ਹਾ ਮਿਲਦਾ ਸੀ, ਉੱਥੇ ਦਾ ਮਾਹੌਲ ਸੀ ਜਿਹੜਾ ਖੁਸ਼ਗਵਾਰ ਸੀਗਾ, ਠੰਡੀਆਂ ਹਵਾਵਾਂ ਚੱਲਦੀਆਂ ਸੀ ਉੱਥੇ, ਅਤੇ ਉੱਥੇ ਮੈਂ 2 ਸਾਲ ਦੇ ਵਿੱਚ ਇਹ ਨਾਵਲ ਸੀ ਜਿਹੜਾ ਆਪਣਾ ਉੱਥੇ ਪੂਰਾ ਕੀਤਾ। ਅਤੇ ਰਹਿ ਗਈ ਗੱਲ ਤੁਸੀਂ ਸਿਆਸਤ ਦੀ, ਕਲਸੀ ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਇਸ ਪਾਸੇ ਜਾਵਾਂ ਜਾਂ ਮੈਨੂੰ ਕਦੇ ਖਿਆਲ ਆਇਆ ਹੋਵੇ, ਪਰ ਅਚਾਨਕ ਕਿਉਂਕਿ ਸਾਡਾ ਪਿਛੋਕੜ ਸੀ, ਸਾਡੇ ਬਾਪੂ ਜੀ ਸੀਗੇ ਉਹ ਵੀ ਜਥੇਦਾਰ ਸੀ, ਅਤੇ ਇੱਕ ਦਿਨ ਕੁਦਰਤੀ ਮੇਰੇ ਕੋਲ ਟਿਕਟ ਹੈ ਜਿਹੜੀ ਬਲਾਕ ਸੰਮਤੀ ਦੀ ਆ ਗਈ। ਬੜਾ ਰੌਲਾ ਪੈ ਰਿਹਾ ਸੀ ਅਤੇ ਮੇਰੇ ਕੋਲ 95 ਦੀ ਗੱਲ ਹੈ ਵੀ ਬਲਾਕ ਸੰਮਤੀ ਦੀ ਟਿਕਟ ਆ ਗਈ। ਨਾ ਚਾਹੁੰਦੇ ਹੋਏ ਵੀ ਮੈਂ ਉਹ ਬਲਾਕ ਸੰਮਤੀ ਦੀ ਇਲੈਕਸ਼ਨ ਲੜਿਆ, ਜਿੱਤਣ ਲਈ ਨਹੀਂ, ਸਿਰਫ ਇਸ ਲਈ ਖਾਨਾ ਪੂਰੀ ਕਰਨ ਲਈ। ਪਰ ਦੇਖੋ ਕੁਦਰਤ ਦੀ ਦੇਣ ਵੀ ਉਹ ਸੀਟ ਮੈਂ ਜਿੱਤ ਗਿਆ, ਬਲਾਕ ਸੰਮਤੀ ਦਾ ਮੈਂਬਰ ਬਣ ਗਿਆ। ਮੈਂਬਰ ਬਣਨ ਤੋਂ ਬਾਅਦ ਜਦ ਮੇਰਾ ਅੱਗੇ ਚੇਅਰਮੈਨਸ਼ਿਪ 'ਚ ਮੁਕਾਬਲਾ ਹੋਇਆ ਤਾਂ ਮੈਂ ਰਿਜ਼ਰਵ ਹੁੰਦੇ ਹੋਏ ਜਨਰਲ ਸੀਟ ਜਿੱਤੀ ਸੀਗੀ, ਅਤੇ ਉੱਥੇ ਦਾ ਮੈਂ ਜਿਹੜਾ ਵਾਈਸ ਚੇਅਰਮੈਨ ਬਣਿਆ ਬਲਾਕ ਸੰਮਤੀ ਦਾ। ਅਤੇ ਕਲਸੀ ਇੱਦਾਂ ਲੱਗਦਾ ਸੀ ਵੀ ਮੈਂ ਕਿੱਥੇ ਆ ਗਿਆ, ਕਿਉਂਕਿ ਕਿੱਥੇ ਤਾਂ ਪੈਰਾਂ ਨੂੰ ਪੈਂਚਰ ਲਾਉਣ ਵਾਲਾ ਮਨੁੱਖ, ਕਿੱਥੇ ਇੱਕ ਇੱਦਾਂ ਦੇ ਸੱਭਿਆਚਾਰ ਦੇ ਵਿੱਚ ਆ ਗਿਆ ਜਿੱਥੇ ਗੱਲ ਗੱਲ 'ਤੇ ਫਰੇਬ, ਗੱਲ ਗੱਲ 'ਤੇ ਗੱਲਾਂ ਆਈਆਂ, ਸਿਆਸੀ ਹੋਣ ਲੱਗੀਆਂ, ਅਤੇ ਬੜਾ ਮੁਸ਼ਕਲ ਜਿਹਾ ਲੱਗਿਆ। ਪਰ ਫਿਰ ਵੀ ਮੈਂ ਉਹ ਜਿਹੜੀ ਚੇਅਰਮੈਨਸ਼ਿਪ ਸੀ 5 ਸਾਲ ਦੀ ਬੜੀ ਬਾਖੂਬੀ ਨਿਭਾਈ ਹੈ, ਅਤੇ ਉੱਥੇ ਦਾ ਜਿਹੜਾ ਸਟਾਫ ਹੈ ਮੇਰੇ ਬਲਾਕ ਦਾ ਅੱਜ ਵੀ ਮੈਨੂੰ ਯਾਦ ਕਰਦਾ।
ਤੇ ਇਹਨਾਂ ਨੂੰ ਸਾਡੇ ਕਾਕਾ ਜੀ ਦੀ ਡੈਥ ਹੋ ਗਈ ਤੇ ਮੈਂ ਘਰ ਪਿਆ ਸੀ ਤੇ ਬਲਾਕ ਸੰਮਤੀ ਦੀ ਟਿਕਟ ਲੈ ਕੇ ਚੀਮਾ ਸਾਹਿਬ ਜਿਹੜੇ ਸਾਡੇ ਇੱਥੇ ਦੇ ਅਕਾਲੀ ਲੀਡਰ ਨੇ ਬਹੁਤ ਹਾਂਜੀ ਉਹ ਮਨਿਸਟਰ ਵੀ ਰਹੇ ਨੇ ਪਹਿਲਾਂ ਤੇ ਉਹ ਟਿਕਟ ਲੈ ਕੇ ਆ ਗਏ ਤਾਂ ਮੈਂ ਮੰਜੀ ਤੇ ਢਿੱਲੀ ਜੀ ਤੇ ਪਿਆ ਉਹ ਕਹਿੰਦਾ ਕਾਕਾ ਐਂ ਪਏ ਤੇ ਕਿਤੇ ਸਰਦਾ ਹੁੰਦਾ ਤੂੰ ਉੱਠ ਕੇ ਬੈਠ ਤੇ ਉਹਨਾਂ ਨੇ ਟਿਕਟ ਮੈਨੂੰ ਮੇਰੇ ਹੱਥ ਫੜਾਈ ਕਾਕਾ ਕਹਿੰਦਾ ਤੂੰ ਆਪਣੀ ਜ਼ਿੰਦਗੀ ਨੂੰ ਆਪਣੇ ਨਾਲ ਜੋੜ ਲਿਆ ਤੇਰੀ ਸਾਨੂੰ ਲੋੜ ਹੈ ਪਬਲਿਕ ਨੂੰ ਲੋੜ ਹੈ ਤੂੰ ਉੱਠ ਕੇ ਤੁਰ ਉਹ ਜਿਵੇਂ ਪਹਿਲਾਂ ਮੈਂ ਨਾ ਚਾਹੁੰਦੇ ਲੜਿਆ ਉਵੇਂ ਦੁਬਾਰਾ ਫਿਰ ਮੈਂ ਨਾ ਚਾਹੁੰਦੇ ਹੋਏ ਇਲੈਕਸ਼ਨ ਲੜਿਆ ਪਰ ਫਿਰ ਵੀ ਮੈਂ ਉਹ ਸੀਟ ਜਿੱਤ ਗਿਆ ਅਤੇ ਇਸ ਤਰ੍ਹਾਂ ਜਿਹੜੀ ਸਿਆਸੀ ਸਰਗਰਮੀ ਹੈ ਮੇਰੀ ਕਾਫੀ ਹੋ ਗਈ ਅਤੇ ਹੁਣ ਮੈਨੂੰ ਇੱਦਾਂ ਲੱਗਣ ਲੱਗ ਗਿਆ ਵੀ ਇਹ ਵੀ ਇੱਕ ਮੇਰੇ ਜ਼ਿੰਦਗੀ ਦਾ ਹਿੱਸਾ ਹੈ ਅਤੇ ਅੱਜ ਜੇ ਜ਼ਿਆਦਾ ਨਹੀਂ ਜਿਹੜੇ ਮੇਰੇ ਆਪਣੇ ਜ਼ਿਲ੍ਹੇ ਦੇ ਅਕਾਲੀ ਲੀਡਰ ਕਿਹਾ ਹੋਰ ਪਾਰਟੀਆਂ ਦੇ ਲੀਡਰ ਹੈ ਜਿਹੜੇ ਉਹ ਵੀ ਮੈਨੂੰ ਬਜ਼ੁਰਗ ਹੋਣ ਦਾ ਮਾਣ ਬੜਾ ਬਾਖੂਬੀ ਦਿੰਦੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤਾਂ ਨਹੀਂ ਚਾਹੁੰਦਾ ਵੀ ਕੋਈ ਹੋਰ ਇਲੈਕਸ਼ਨ ਲੜਾਂ ਪਰ ਹੋ ਸਕਦਾ ਕੋਈ ਇੱਦਾਂ ਦੀ ਗੱਲ ਬਣੇ ਲਾਲ ਮਿਸਤਰੀ ਜੀ ਤੁਸੀਂ ਸਾਹਿਤਕ ਸੰਗਤ ਚੈਨਲ ਦੇ ਦਰਸ਼ਕਾਂ ਵਾਸਤੇ ਆਪਣਾ ਸਮਾਂ ਕੱਢਿਆ ਅਸੀਂ ਤੁਹਾਡੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਅੰਤ ਵਿੱਚ ਅਸੀਂ ਚਾਹਾਂਗੇ ਕਿ ਤੁਸੀਂ ਸਾਡੇ ਦਰਸ਼ਕਾਂ ਵਾਸਤੇ ਆਪਣਾ ਕੋਈ ਪਿਆਰਾ ਜਿਹਾ ਗੀਤ ਜ਼ਰੂਰ ਸਾਂਝਾ ਕਰੋ ਕਲਸੀ ਇੱਕ ਗੀਤ ਦੇ ਕੁਝ ਪੰਨ ਤੁਹਾਡੇ ਨਾਲ ਸਾਂਝੇ ਲੱਗੇ ਕਰਨ ਹਾਂਜੀ ਸੋਨੇ ਰੰਗੀ ਧੁੱਪ ਭੇੜਿਆ ਲਿਸ਼ਕੇ ਤੇਰੇ ਮਹਿਲਾਂ ਤੋਂ ਵਾਹ ਜੀ ਵਾਹ ਸੋਨੇ ਰੰਗੀ ਧੁੱਪ ਭੇੜਿਆ ਲਿਸ਼ਕੇ ਤੇਰੇ ਮਹਿਲਾਂ ਤੋਂ ਮੇਰੇ ਪਿੰਡ ਤਾਂ ਸਿਖਰ ਦੁਪਹਿਰੇ ਘੁੱਪ ਹਨੇਰੇ ਪਹਿਲਾਂ ਤੋਂ ਦੇਖੋ ਸ਼ਹਿਰ ਤੇਰੇ ਦੀਆਂ ਸੜਕਾਂ ਕੰਢੇ ਫੁੱਲਾਂ ਲੱਦੇ ਰੁੱਖ ਭੇੜਿਆ ਸ਼ਹਿਰ ਤੇਰੇ ਦੀਆਂ ਸੜਕਾਂ ਕੰਢੇ ਫੁੱਲਾਂ ਲੱਦੇ ਰੁੱਖ ਭੇੜਿਆ ਸਾਡੇ ਘਰ ਨੂੰ ਜਾਂਦੀ ਡੰਡੀ ਬਿਰਹੋਂ ਮਾਰੀ ਕੁੱਖ ਵੇੜਿਆ ਸਾਡੇ ਰਾਹ ਦਾ ਖੱਬਲ ਵੀ ਤਾਂ ਸੁੱਕਿਆ ਸੁੱਕਿਆ ਪਹਿਲਾਂ ਤੋਂ ਮੇਰੇ ਪਿੰਡ ਤਾਂ ਸਿਖਰ ਦੁਪਹਿਰੇ ਘੁੱਪ ਹਨੇਰੇ ਪਹਿਲਾਂ ਤੋਂ ਦੇਖੋ ਇੱਕ ਬੰਦ ਹੋਰ ਹਾਂਜੀ ਕਹਿੰਦਾ ਸ਼ਹਿਰ ਤੇਰੇ ਦੀਆਂ ਗਲੀਆਂ ਵਿੱਚ ਇਹ ਵਿਕਦਾ ਅਤਰ ਫਲੇਲ ਵੇੜਿਆ ਹਾਂਜੀ ਸ਼ਹਿਰ ਤੇਰੇ ਦੀਆਂ ਗਲੀਆਂ ਵਿੱਚ ਵਿਕਦਾ ਅਤਰ ਫਲੇਲ ਵੇੜਿਆ ਮੇਰੇ ਪਿੰਡ ਦੀ ਰੌਣਕ ਬਣ ਗਈ ਪੈਸੇ ਹੱਥ ਰਖੇਲ ਵੇੜਿਆ ਗਿੱਧਾ ਤੀਆਂ ਭੰਗੜਾ ਕੌਡੀ ਉਹਨਾਂ ਜਿਹੜੇ ਪਹਿਲਾਂ ਤੋਂ ਮੇਰੇ ਪਿੰਡ ਤਾਂ ਸਿਖਰ ਦੁਪਹਿਰੇ ਘੁੱਪ ਹਨੇਰੇ ਪਹਿਲਾਂ ਤੋਂ ਇੱਕ ਬੰਦਾ ਦੇਖਿਓ ਬੜਾ ਪਿਆਰਾ ਬੰਦਾ ਹੈ ਸ਼ਹਿਰ ਤੇਰੇ ਦੀਆਂ ਕੂੰਜਾਂ ਨਹਾਵਣ ਚਾਂਦੀ ਰੰਗੇ ਹੌਦ ਵੇੜਿਆ ਸ਼ਹਿਰ ਤੇਰੇ ਦੀਆਂ ਕੂੰਜਾਂ ਨਹਾਵਣ ਚਾਂਦੀ ਰੰਗੇ ਹੌਦ ਵੇੜਿਆ ਸਾਡੇ ਛੱਪੜ ਟੋਬੇ ਉੱਗੀ ਨਫ਼ਰਤ ਵਰਗੀ ਪੌਦ ਵੇੜਿਆ ਕੰਢਿਆਂ ਉੱਤੇ ਫੁੱਲਤੇ ਕਲੀਆਂ ਨਾ ਹੁਣ ਜਿਹੜੇ ਪਹਿਲਾਂ ਤੋਂ ਪਿੰਡ ਤਾਂ ਮੇਰੇ ਸਿਖਰ ਦੁਪਹਿਰੇ ਘੁੱਪ ਹਨੇਰੇ ਪਹਿਲਾਂ ਤੋਂ ਤੇ ਇੱਕ ਵਨ ਦੇਖਿਓ ਹਾਂਜੀ ਲਾਸਟ ਵਨ ਦਾ ਸ਼ਹਿਰ ਤੇਰੇ ਦੀਆਂ ਗਲੀਆਂ ਦੇ ਵਿੱਚ ਮਦ ਤੇ ਮਸਤੀ ਜ਼ੋਰਾਂ ਤੇ ਵਾਹ ਜੀ ਵਾਹ ਸ਼ਹਿਰ ਤੇਰੇ ਦੀਆਂ ਗਲੀਆਂ ਦੇ ਵਿੱਚ ਮਦ ਤੇ ਮਸਤੀ ਜ਼ੋਰਾਂ ਤੇ ਸਾਡੇ ਖੇਤੀ ਭਖੜਾ ਉੱਗਿਆ ਲੀ ਕੰਡਿਆਲੀ ਮੋੜਾਂ ਤੇ ਹਾਂਜੀ ਕਿੱਥੇ ਰੁਲ ਗਏ ਲਾਲ ਗੰਧੋਲੀ ਜੋ ਰੁਲਦੇ ਸੀ ਪਹਿਲਾਂ ਤੋਂ ਮੇਰੇ ਪਿੰਡ ਤਾਂ ਸਿਖਰ ਦੁਪਹਿਰੇ ਘੁੱਪ ਹਨੇਰੇ ਪਹਿਲਾਂ ਤੋਂ ਵਾਹ ਜੀ ਵਾਹ ਬਹੁਤ ਵਧੀਆ ਜੀ ਗੀਤ ਧੰਨਵਾਦ ਜੀ ਮਿਸਤਰੀ ਜੀ ਤੁਸੀਂ ਜੋ ਹੁਣੇ ਗੀਤ ਸੁਣਾਇਆ ਉਸ ਦੇ ਵਿੱਚ ਇੱਕ ਗਰੀਬ ਅਤੇ ਅਮੀਰ ਪਰਿਵਾਰਾਂ ਦੇ ਵਿਚਕਾਰ ਜੋ ਫਰਕ ਹੁੰਦਾ ਹੈ ਉਸ ਨੂੰ ਬੜੇ ਮਾਰਮਿਕ ਤਰੀਕੇ ਦੇ ਨਾਲ ਪੇਸ਼ ਕੀਤਾ ਹੈ ਤੁਸੀਂ ਇਸ ਵਿਵਸਥਾ ਨੂੰ ਕਿਵੇਂ ਲੈਂਦੇ ਹੋ ਕਲਸੀ ਗੱਲ ਇਹ ਹੈ ਜਿਹੜੀ ਮਨੁਵਾਦੀ ਸੋਚ ਹੈ ਇਹ ਸੋਚ ਨੇ ਮਨੁੱਖਤਾ ਨੂੰ ਖਾਸ ਕਰਕੇ ਭਾਰਤ ਦੀ ਨੂੰ ਹਾਂਜੀ ਵੀ ਇੱਕ ਵਰਨ ਵੰਡ ਦੇ ਵਿੱਚ ਤਬਦੀਲ ਕਰਕੇ
बहुत जिहड़ा मनुख दा जीवन है गुंधला कर दिता। हाँ जी हाँ जी। ते अज तां अज दा युग है जिहड़ा खास करके आपां कुछ कही जाइए भी ये निज़ाम है ये दूर हो गया, पर नहीं अज भी जिहड़ी ये वर्ण वाला माला ना जे आपां कहीए ये जिहड़ी वंड है अज भी किते ना किते देखण नूं मिलदी है। जे मैं अपनी गल करां तां मेरे नाल कई बार इदां दी घटना वापरदी है कि जद मैं किते पिंड दे विच चिट्टे कपड़े नीली पग बन के निकलदा तां कुछ जिहड़ा अमीर वर्ग है हाँ जी उह उहनां दे मन च शायद ये गल दी पीड़ हुंदी है इक दलित वर्ग दा जां इक गरीब परिवार का एक बच्चा इदां दा बन गया होवे जो साड़ी रीस करदा होवे। ठीक है जी। पर सानू ये जरूर सोचना पएगा वी सानू समय दे हाणी बनना पएगा, सानू इस निजाम के विरुद्ध लड़ना पएगा। हाँ जी। खास करके मेरे गीतां दे विच जां मेरी लिखत दे विच मेरे नावल दे विच खास करके ये गल पहल दे आधार ते आधार है कि इस वंड नूं आ जिहड़ी नूं इहनूं खत्म होना चाहिए। हाँ जी। पर अजे भी कुछ लोग आ जिहड़े होमे दे भुखे आ जां अपनी जात दे भुखे आ ਉਹ ਲੋਕ ਅੱਜ ਵੀ ਬੜੇ ਹੰਕਾਰ ਦੇ ਵਿੱਚ ਗੱਲ ਕਰਦੇ। ਹਾਂਜੀ ਹਾਂਜੀ। ਪਰ ਬਹੁਤ ਸਾਰੇ ਲੋਕ ਇਹ ਮੈਂ ਇਹ ਨਹੀਂ ਸਾਰਿਆਂ 'ਤੇ ਨਹੀਂ ਬਲੇਮ ਲਾਉਂਦਾ। ਠੀਕ ਹੈ ਜੀ। ਬਹੁਤ ਸਾਰੇ ਲੋਕ ਇਹ ਵੀ ਹਨ ਜਿਹੜੇ ਇਸ ਗੱਲ ਤੋਂ ਦੁਖੀ ਨੇ। ਹਾਂਜੀ। ਮੇਰਾ ਇੱਕ ਦੋਸਤ ਹੈ ਅਮਰਜੀਤ ਜੋਸ਼ੀ। ਵੀ ਉਸ ਬੰਦੇ ਦਾ ਜਿਹੜਾ ਮੈਂ ਮੋਹ ਹੈ ਬਚਪਨ ਤੋਂ ਲੈ ਕੇ ਅੱਜ ਤੱਕ ਹੰਢਾਇਆ, ਭਾਵੇਂ ਉਹਨਾਂ ਦੇ ਪਰਿਵਾਰ ਦੇ ਵਿੱਚ ਵੰਡ ਪ੍ਰਣਾਲੀ ਦਾ ਸਿਸਟਮ ਸੀਗਾ, ਪਰ ਉਸ ਬੰਦੇ ਨੇ ਕਦੇ ਵੀ ਇਹ ਸਾਡੇ 'ਤੇ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੈਂ ਬ੍ਰਾਹਮਣ ਹਾਂ। ਪਰ ਫਿਰ ਵੀ ਕਦੇ ਨਾ ਕਦੇ ਜਿਹੜੀ ਗੱਲ ਆ ਟੀਸ ਬਣ ਕੇ ਦਿਲ ਦੇ ਵਿੱਚ ਚੁੱਭਦੀ ਰਹਿੰਦੀ ਹੈ, ਇਹ ਗੱਲ ਨਹੀਂ ਹੋਣੀ ਚਾਹੀਦੀ। ਹਾਂਜੀ। ਅਤੇ ਦੂਸਰੀ ਗੱਲ ਇਹ ਆ ਵੀ ਮੈਂ ਸੋਚਦਾ ਕਈ ਵਾਰ ਵੰਡ ਪ੍ਰਣਾਲੀ ਦੇ ਵਿੱਚ ਜਨਰਲ ਕੈਟਾਗਰੀ ਹੀ ਦੋਸ਼ੀ ਨਹੀਂ, ਅਸੀਂ ਵੀ ਦੋਸ਼ੀ ਹਾਂ। ਹਾਂਜੀ। ਕਈ ਵਾਰ ਸਾਡੇ ਲੋਕ ਵੀ ਕੱਟੜਪਣ ਦੇ ਵਿੱਚ ਆ ਕੇ ਇੱਦਾਂ ਦੀਆਂ ਗੱਲਾਂ ਕਰਦੇ ਹਾਂ ਕਿ ਵੀ ਅਸੀਂ ਸਭ ਕੁਝ ਅਸੀਂ ਠੇਕਾ ਕੀਤਾ ਵਾ ਇਹ ਸਮਾਜ ਦਾ, ਪਰ ਨਹੀਂ ਸਮਾਜ ਦੇ ਵਿੱਚ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣਾ ਪਏਗਾ। ਚੰਗਾ ਸਮਾਜ ਸਿਰਜਣ ਦੇ ਲਈ ਚੰਗੀ ਸੋਚ ਹੋਣੀ ਬਹੁਤ ਜ਼ਰੂਰੀ ਹੈ। ਵਾਹ ਜੀ ਵਾਹ, ਬਹੁਤ ਵਧੀਆ। ਇਸ ਗੱਲ ਕਰਕੇ ਮੈਂ ਚਾਹੁੰਦਾ ਜਿਹੜੀ ਭਾਈਚਾਰਕ ਸਾਂਝ ਹੈ ਇਹ ਕਾਇਮ ਹੋਵੇ, ਜਿਹੜੀ ਬ੍ਰਾਹਮਣਵਾਦੀ ਸੋਚ ਹੈ ਜਾਂ ਮਨੁਵਾਦੀ ਸੋਚ ਹੈ ਇਹਨੂੰ ਲਾਂਭੇ ਰੱਖਿਆ ਜਾਵੇ। ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਖਤਮ ਹੋਣਗੀਆਂ। ਹਾਂਜੀ, ਬਹੁਤ ਬਹੁਤ ਧੰਨਵਾਦ ਮਿਸਤਰੀ ਜੀ, ਅੰਤ ਵਿੱਚ ਤੁਸੀਂ ਸਾਡੇ ਪਾਸੇ ਸਮਾਂ ਦਿੱਤਾ, ਅਸੀਂ ਤੁਹਾਡੇ ਧੰਨਵਾਦੀ ਹਾਂ। ਧੰਨਵਾਦ ਕਲਸੀ ਜੀ, ਤੁਸੀਂ ਮੇਰੇ ਲਈ ਸਮਾਂ ਦਿੱਤਾ ਹੈ। ਮੈਂ ਇਸ ਗੱਲ ਤੋਂ ਮਯੂਸ ਸੀ ਵੀ ਸ਼ਾਇਦ ਮੀਡੀਆ ਮੇਰੀ ਗੱਲ ਨਹੀਂ ਕਰੇਗਾ, ਪਰ ਬੜੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਅੱਜ ਮੈਨੂੰ ਮੀਡੀਆ ਦੇ ਰੂਬਰੂ ਕਰਾ ਰਹੇ ਹੋ। ਬਹੁਤ ਸਾਰੇ ਜਿਹੜੇ ਪਾਠਕ ਹੈ ਜਾਂ ਬਹੁਤ ਸਾਰੇ ਜਿਹੜੇ ਸੁਣਨ ਵਾਲੇ ਮੀਡੀਆ ਨਾਲ ਜੁੜੇ ਹੈ ਜਾਂ ਇਸ ਚੈਨਲ ਨਾਲ ਜੁੜੇ ਹਾਂ ਉਹ ਮੈਨੂੰ ਜ਼ਰੂਰ ਸੁਣਨਗੇ, ਅਤੇ ਮੈਂ ਇਸ ਚੈਨਲ ਦਾ ਖਾਸ ਕਰਕੇ ਆਪਣੇ ਮਿੱਤਰ ਕਲਸੀ ਦਾ ਬਹੁਤ ਬਹੁਤ ਧੰਨਵਾਦ ਅਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੋ ਮੈਨੂੰ ਸੁਣ ਰਹੇ ਹੋ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਲਾਲ ਮਿਸਤਰੀ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਪਿਆਰੇ ਪਿਆਰੇ ਗੀਤ ਲਿਖਦੇ ਰਹੋ ਅਤੇ ਬਹੁਤ ਵਧੀਆ ਨਾਵਲ ਲਿਖਦੇ ਰਹੋ ਜਿਨ੍ਹਾਂ ਦੇ ਨਾਲ ਸਮਾਜ ਨੂੰ ਸੇਧ ਮਿਲਦੀ ਰਹੇ ਅਤੇ ਜਿਹੜਾ ਮਨੁੱਖੀ ਮਨ ਹੈ ਉਹ ਸੰਵੇਦਨਾ ਦੇ ਨਾਲ ਭਰਦਾ ਰਹੇ। ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ।